हेलो एंड वेलकम गाइस, कमें आई होप तो सारे कैंट होंगे। तो गाइस अजे मैं हिसाब न 10 है ना, 10 बज गए तो छतरी लवा चले थे। एक ट्रैक्टर होर लैके जाना वा, वह ट्रैक्टर कहड़ा यार आई नहीं पता, 25 कि 35 वो भी छतरी लवा के लियानी आ, अपने वाले झोटे भी छतरी लवा के लियानी आ। ठीक है, तो एक ना घर अपने संगली पई सी जीते आप सोना ली, कदे नहीं वो लाई सी 147 उदू पहले एक संगली लिया शीशा लाने वाली, वह पई सी चाचा कहें फिट करके वेख दिया। पर मैं क्या बई ये आए नट पा वा, वे इतने वे नट पा ही आए, जे आप ये लवानी है तो वेल्ड कराने पैना टेढ़ा नट, तो आप ही संगली नहीं लाने की, आप 147 ही लियावे। हजे हफ्ते के तक मैं जाऊँगा उधर, मेरा जो टूर लग्या तो 147 लियाऊंगा ना स्टेयरिंग लियाऊंगा। ठीक है, तो बाकी तुम कमेंट करके दसो कई भी जहाँ स्टेयरिंग लवाइए, एक तो आता वा चैन वाला, एक आता संगली वाला, एक आता लिटा वाला, तो ये कमेंट करके दसो कि स्टेयरिंग लवाई आप उही लवा लेंगे। ठीक है, तो एक लियावे 147। तो होर अज तो बस यार आप छतरी लवा के लियानी है, छतरी तो भी टाइम लग जाना मेरे हिसाब ना, गेयर जहा भी लाना पैना वा। ये उन्होंने ता दिता कि जे कल बंद ने हल हुल पाने इतों चक के बंद वधिया पा लेंदा वा। ठीक है, ये आपां नूं लाउणा ही पैना यार मेरे हिसाब नाल, क्योंकि इत्थे फिर आवे आओ यार लगता जाऊ आओ है ना, दूजे पास उरले पास नूं मूंह करके देखता। हाँ उही चक्कर आना, नहीं शीशा ओहदा ऐ सीगा यार जगाड़ ਇਹਦੇ ਸਾਲੇ ਨੇ ਆਏ ਦੇਤਾ ਉੱਠੇ ਪਾਸੇ ਤੇ ਲੱਗ ਜੂ ਬਾਹਰਲੇ ਪਾਸੇ। ਚਲੋ ਕੋਈ ਨਾ ਗਾਈਸ, ਆ ਜੇ ਕਿਸੇ ਨੂੰ ਚਾਹੀਦੀ ਹੋਈ ਸਾਡੇ ਤੋਂ ਲੈ ਸਕਦਾ ਵਾ, ਜੇ ਕਿਸੇ ਦੇ ਐਂ ਵਾਲਾ ਇੱਥੋਂ ਵਾਲਾ ਹੈਗਾ ਤਾਂ, ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਦੱਸ ਦਿਓ ਤੇ ਇੱਥੇ ਆ ਕੇ ਲੈ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਹੈ ਸਾਨੂੰ 147 ਦੇ ਜਾਓ ਤੇ ਆ ਲੈ ਜਾਓ, ਕੈਨੇਡਾ ਦਾ ਝੰਡਾ ਲਾਈਏ ਉਹ ਲਾ ਦਾਂਗੇ, ਚਾਹੇ ਇੱਥੇ ਪਿੱਛੇ ਜੇ ਲਾਈਏ ਜਿਹਦੇ ਤੇਰੇ ਮੋਟਰ ਹੈਂਡਲ ਤੇ ਲੱਗਿਆ। ਠੀਕ ਹੈ, ਕਿੱਥੇ ਜੀ? अच्छा वह ला देंगे बस। ठीक है, एक तो आप स्टेयरिंग यार मैं पूछा, मैं दसो कि लाइए। ठीक है, एक तो चैन वाला जां संगली वाला, एक आता लिटा वाला, बच्चे लिटा जा बस। ठीक है, तो एक 147 ला देंगे। ठीक है, तो बाकी बंपर का भी हजे यार साढ़े को पैसे पूसे है नहीं गे, 10,000 रुपये का घट्टो घट लोहा भाई, 10,000 का लोहा, तो हौली हौली टेंशन लो सारा कुछ करा, तो अज चलते छतरी लवा। बई हजे कहिंदा मतलब परसों चौथे आप ट्रैक्टर लिया तो छतरी लवाउण भी चले, लोग कहते बई छतरी भी लवाउण चले। मैं कहा हजे छतरी नहीं, हजे तो बहुत कुछ लगना है, टेंशन ना लो तुसीं। छतरी दे दो पुरानी, ओ तां बई पैक पूक करके सामती, कोई चीज नहीं देनी, टोटल चीजा लाउणिया वा, टायर भी आ वड्डे चौड़े लिया के डेडे चौड़े पा देने, पिछले रिम भी ला देने स्टील दे पौने आ, ओ आपां कड़ा वेचणे ओ रखणे आ, जिद्दे लोड होई काक लैणा। हां बई सारियां सी चीजां रीजनल आ के रख देनियां, ते क्रोम वालियां लवा देनियां, आ बैटरी बक्सा भी लवावांगे। ठीक है, हां साडे तो कोई पुछो ना के बई आ चीज देनी है, साडी चीज ते अख ना रखो बई, बन के बेनती है, बेनती आ भाई। मुंडे चाह चू पी के जमा ओके रिपोर्ट हो गए हैं, तो दूजा मुंडा भी आ गया जिन्हें दूजे 25-11 से लवा के लियानी है, उन्होंने भी नाल लेके चलते हैं, तो आप भी चलते हैं। वाह मेरा मालिक, वाहगुरू वाहगुरू, कड़ लिया बाहर, तो थोड़ा गर्म हो जाती है ना, उदा गर्म तंत्र भी 5-7 मिनट चली गया, तो ड्राइवर कहते हम चाचा चाचे ने जमा इंडेटर चलाया है ना, चाचा हम चाचा चलाऊगा, चल फिर चल ठीक आ लें आ अपना घेंट है डैना सर है ना, घेंट लगता ना मैं अग कड़ता ट्रैक्टर के पास छतरी लवा के लियानी अज मुंडे ने खुशी बहुत आ गाला गुला लैके मसा मनाए घर दे भाई आ ट्रैक्टर भी मॉडिफाई करा आप टेंशन ना लो है ना, सलांसर सलूंसर जो लाता ना ये स्मोक सिस्टम लाता वेखी अग कढ़ाउंदा है। चल फिर कड़ ला ट्रैक्टर बाहर, गेट भेटदा गेट भेट दी, चल लिया यार पूरी घेंट लग दी संगलिया संगलिया, चाचे ने भी कड़ ला ट्रैक्टर बाहर, मैनू भी लै जाओ यार, ऐ कद करते हैं मुंडे खिंचता चाचे ने, सौ तो करता कहते मेरे वीरियो
ਇਹਨੇ ਛਤਰੀਆਂ ਲਵਾ ਲਿਆਉਣਗਾ ਦੋਹਾਂ ਦੇ ਮੈਂ ਡਰਦਾ ਪਿੱਛੇ ਉਹਨੂੰ ਸਾਰਾ ਭਰਤਾ ਵਿਚਾਰੇ ਨੂੰ ਕਹਿੰਦੇ ਰੇਸ ਲੱਗ ਚੁੱਕੀ ਆ ਮੇਰੇ ਵੀਰੇ ਸਲੋ ਚੱਕਰਾਂ 'ਚ ਰੇਸ ਹੈ ਕਹਿੰਦੇ ਕਹਿੰਦੇ ਮੂਹਰੇ ਨੰਗ ਚੱਲਿਆ 25 ਯਾਰ ਓਹੋ ਅਜੇ ਟਰੈਕਟਰ ਨਵਾਂ ਨਹੀਂ ਹੋਇਆ ਕਹਿੰਦੇ ਮੂਹਰੇ ਨੰਗ ਚਾਚਾ ਗਾਲਾਂ ਕੱਢੀ ਪਕੜਾਈ ਤੁਰਿਆ ਆਉਂਦਾ ਬਾਈ ਛਤਰੀ ਦੇ ਆਪਾਂ ਵੀ ਰੰਗ ਲਾਲ ਕਰਾਵਾਂਗੇ ਤਾਂ ਵਾਲੇ ਪਾਸੇ ਤੇ ਵਿੱਚ ਵਾਲੇ ਪਾਸੇ ਕਰੀਮ ਰਖਾ ਲਾਂਗੇ ਬਾਕੀ ਦੇਖ ਲਾਂਗੇ ਕਿਹੜਾ ਵਧੀਆ ਲੱਗਦਾ ਬਾਈ ਮਸ਼ਹੂਰੀ ਮਸ਼ਹੂਰੀ ਬਹੁਤ ਕਰਦਾ ਬਾਈ ਯਾਰ ਆਪਦੀ ਬਾਈ ਵੀ ਕਹਿੰਦਾ ਉਹ ਵਿਹਲੇ ਹੈਗੇ ਤੀਜੇ ਕੁ ਦਿਨ ਆ ਜਾਂਦੇ ਨਹੀਂ ਹੋਰ ਬਾਈ ਕੋਈ ਕੰਮ ਨੀ ਸਾਨੂੰ ਇਹਦੇ ਵੀ ਛਤਰੀ ਲਾਉਣੀ ਆ ਹੋਰ ਹੋਰ ਯਾਰ ਚੱਕ ਬਾਈ ਸਭ ਤੋਂ ਪਹਿਲਾਂ ਇਹਦੇ ਲਾਊ ਬਾਈ ਛਤਰੀ ਮੁੜ ਕੇ ਆਪਣੇ ਦੋਵਾਂ ਦੇ ਮੁੰਡੇ ਆ ਗਏ ਸਮਾਲ ਸਰ ਬਾਈ ਕੋਲੇ ਹਜੇ ਮੇਰੇ ਤਾਂ ਇੱਕ ਉਹਦੇ ਵੀ ਛਤਰੀ ਲਾਉਣ ਵਾਲੀ ਆ ਇੱਥੇ ਖੜਾ ਦਈਏ ਟਰੈਕਟਰ ਆਪਾਂ ਮੁੰਡੇ ਆ ਛਤਰੀ ਲਾਉਣੀ ਆ ਆਪਾਂ ਇੰਨੀ ਡੂੰਘੀ ਆ ਮੁੜ ਕੇ ਇਹਦੇ ਵਿੱਚ ਸੀਲਿੰਗ ਕਰਾਵਾਂਗੇ ਆਪਾਂ ਵਿੱਚੋਂ ਚਿੱਟੀ ਯਾਰ ਉੱਤੋਂ ਲਾਲ ਆ ਇਹ 'ਚ ਜੇ ਸੀਲਿੰਗ ਸੂਲਿੰਗ ਹੋ ਗਈ ਗਾਈ ਤੁਹਾਨੂੰ ਵਧੀਆ ਲੱਗੂ ਤੁਹਾਨੂੰ ਕਿਹਨਾ ਤਾਂ ਹੁਣ ਐਂ ਲੱਗਦਾ ਕਿ ਜਮਾਂ ਹੀ ਸਿੰਪਲ ਜਿਹੀ ਆ ਯਾਰ 3 ਇੰਚ ਹੀ ਹੋਊ ਬਾਈ ਸਾਲ ਸੁਲ ਕੱਢੀ ਜਾਂਦਾ ਜਿਹੜੇ ਫਰਮੇ ਜੇ ਬਣਾਉਣੇ ਆ ਛਤਰੀ ਵਾਸਤੇ ਕਵੇਂ ਚਾਚਾ ਹਾਂ ਕਿਹੜਾ ਬੋਰਡ ਉੱਤੇ ਲੱਕੜੀ ਕਰ ਦੇਗੇ ਇਹ ਵੀ ਸਹੀ ਆ ਨਾ ਅਤੇ ਆਹ ਰਹੀ ਪੈਪ ਅਤੇ ਹੌਟ ਅੰਦਰ ਪਿਆ ਕਿਹੜਾ ਉੱਪਰ ਵਾਲਾ ਫਾਈਬਰ ਦਾ ਅਤੇ ਆਹ ਬਣੀ ਜਾਂਦਾ ਉਹ ਕਿਹੜੀ ਮੰਜੀ ਜੀ ਹੁੰਦੀ ਆ ਬਸ ਤਿਆਰ ਕਰੀ ਜਾਂਦਾ ਬਾਈ ਟਰੈਕਟਰ ਆਪਾਂ ਚਲਾ ਕੇ ਦੇਖਦੇ ਹਾਂ ਬਾਈ ਕਹਿੰਦਾ ਚਲਾ ਕੇ ਦੇਖ ਲਾ ਮੈਂ ਚਲਾਇਆ ਨਹੀਂ ਕਿਤੇ 4x4 ਇਹ ਤੇਰੀ ਆਵਾਜ਼ ਹੀ ਬਹੁਤ ਘੈਂਟ ਆ ਐਚ ਉੱਚ ਹੁਣ ਕਿਹੜੇ ਗੇਅਰ 'ਚ ਪਾਵਾਂ ਐਚ 'ਚ ਐਚ ਦਾ ਮਤਲਬ ਹਾਈ ਐਲ ਦਾ ਮਤਲਬ ਲੋ ਐਨ ਤੇ ਨਿਊਟਰਲ ਹੋਊਗਾ ਹੈ ਨਾ ਐਮ ਤੇ ਕੀ ਹੋਊਗਾ ਐਮ ਤੇ ਮੀਡੀਅਮ ਸ਼ਾਇਦ ਐਂ ਹੋ ਸਕਦਾ ਹੋਰ ਤਾਂ ਕੀ ਹੋਊਗਾ ਬਲੌਗ ਪਤਾ ਕੀ ਕਰਦੇ ਆ ਲੋਕ ਬਾਈ ਦੂਰ ਖੜੇ ਦੇਖੀ ਜਾਣਗੇ ਯਾਰ ਉਹ ਬੰਦਾ ਯੂਟਿਊਬਰ ਆ ਉਹ ਬੰਦੇ ਨੂੰ ਜਾਣਦੇ ਆ ਉਹ ਤੰਗੀ ਜਾਂਦੇ ਰਹਿੰਦੇ ਆ ਬਾਈ ਆਹ 2-3 ਜਾਣੇ ਪਹਿਲਾਂ ਵੀ ਆਏ ਸੀਗੇ ਤੁਹਾਡੇ ਤੋਂ ਸੰਘ ਕੇ ਦੂਰੋਂ ਹੀ ਮੁੜ ਗਏ ਮੈਂ ਕਿਹਾ ਜਾ ਯਾਰ ਕਿਉਂ ਤਾਂ ਸੰਘਿਆ ਸੰਘਿਆ ਨਾ ਕਰੋ ਹਨਾ ਜੀ ਆਹੋ ਬੰਦੇ ਵਰਗਾ ਬੰਦਾ ਮੈਂ ਕਿਹੜਾ ਯਾਰ ਡਰਾਉਣਾ ਕਿਸੇ ਨੂੰ ਆਹ ਗੁੱਸੇ ਜਾ ਜਣਾ ਤੱਕ ਨਹੀਂ ਛਤਰੀ ਲਾਈ ਅਤੇ ਬਾਈ ਆਪਣੇ ਸਬਸਕ੍ਰਾਈਬਰ ਟੱਕਰੇ ਸੀ ਉਹੀ ਸੰਗੀ ਜਾਂਦੇ ਰਹਿੰਦੇ ਮੁੰਡੇ ਯਾਰ ਨਾਲੇ ਮੈਂ ਕਿਹਾ ਕਿ ਜਿਹਨੇ ਮਿਲਣਾ ਹੁੰਦਾ ਕੋਈ ਚੱਕਰ ਨਹੀਂ ਸੰਗਿਆ ਸੁੰਗਿਆ ਨਾ ਕਰੋ ਸਿੱਧਾ ਆ ਕੇ ਠੀਕ ਆ ਹੈਕ ਚ ਵੱਜਿਆ ਕਰੋ ਅਤੇ ਬਾਈ ਸਕੂਲੋਂ ਹਜੇ ਹੁਣੀ ਛੁੱਟੀ ਹੋਈ ਵਿਚਾਰਿਆਂ ਨੇ ਜਾ ਕੇ ਰੋਟੀ ਰੋਟੀ ਵੀ ਖਾਣੀ ਹਜੇ ਖਾਧੀ ਨਹੀਂ ਹੋਣੀ ਆਪਣੇ ਔਖਾ ਲੱਗਦਾ ਨਾ ਹਜੇ ਰੰਗ ਵੀ ਨਹੀਂ ਕੀਤੀ ਬਾਈ ਅਤੇ ਟਰੈਕਟਰ ਦੇ ਤਾਂ ਹਜੇ ਨੇੜੇ ਨਹੀਂ ਆਏ ਜਮਾਂ ਹੀ 3-4 ਘੰਟੇ ਹੋ ਗਏ ਸਾਨੂੰ ਆਇਆਂ ਨੂੰ ਹੈਂ ਹਾਂ 10-12 ਦਿਨ ਪਹਿਲਾਂ ਕਹਿਦਿਆ ਕਰਨਾ ਯਾਰ ਸਹੀ ਗੱਲ ਆ ਅਤੇ ਮੇਰੇ ਹਿਸਾਬ ਨਾਲ ਆਹ ਵੀ ਖੋਲ੍ਹਣਾ ਪੈਣਾ ਆਪਾਂ ਨੂੰ ਹਜੇ ਤੱਕ ਮਿਸਤਰੀਆਂ ਨੇ ਸਾਨੂੰ ਦੱਸਿਆ ਨਹੀਂ ਹੈਂ ਨੇੜੇ ਨਹੀਂ ਹੋਇਆ ਹਜੇ ਤਾਂ ਕਿੰਨਾ ਮਿੰਟ ਯਾਰ ਹੈ ਨਾ ਯਾਰ ਚੱਲ ਇਹ ਤਾਂ ਬਾਹਰ ਘਰੇ ਜਾ ਕੇ ਕੱਪੜੇ ਕੁਪੜੇ ਮਾਰ ਲਾਂਗੇ ਟੈਨਸ਼ਨ ਲਓ ਅੱਗ ਵੇਖ ਤੂੰ ਕੱਢਦਾ ਤੇਰਾ ਲੱਗਦਾ ਕਿ ਨਹੀਂ ਚਾਚਾ ਕਹਿੰਦਾ ਤੁਸੀਂ ਨਹੀਂ ਕੰਮ ਕਰਨਾ ਮੈਨੂੰ ਆਪ ਨਹੀਂ ਕਰਨਾ ਪੈਣਾ ਰੇਗ ਮਾਰ ਹੁਣ ਆਪ ਹੀ ਚੱਕਦਾ ਕੰਮ ਹੈ ਨਾ ਹੱਥ ਨੇ ਅਸੀਂ ਜਾਣਾ ਵੀ ਹੈ ਬਸ ਠੀਕ ਆ ਛਤਰੀ ਨੂੰ ਘੈਂਟ ਲੱਗਦੀ ਉੱਤੋਂ ਜੇ ਹੈ ਨਾ ਡਿਜ਼ਾਇਨ ਜਾ ਕਹਿੰਦਾ ਆਹ ਰੰਗ ਜਮਾਂ ਸੇਮ ਆ ਸ਼ੋਅ ਦੇ ਨਾਲ ਦਾ ਟਰੈਕਟਰ ਦੀ ਦਾ ਬਾਕੀ ਤੁਸੀਂ ਦੱਸੋ ਬਾਈ ਕਮੈਂਟਾਂ 'ਚ ਕਿਵੇਂ ਲੱਗਦਾ ਰੰਗ ਸੇਮ ਲੱਗਦਾ ਬਾਕੀ ਟਰੈਕਟਰ ਦੇ ਉੱਤੇ ਲਾ ਕੇ ਪਤਾ ਲੱਗੂ ਸਹੀ ਤਾਂ ਨਾ ਮੁੰਡੇ ਫਾਈਬਰ 'ਤੇ ਰੇਗ ਮਾਰਤਾ ਜਿਹੜਾ ਮਾਰਨ ਵਾਲਾ ਸੀਗਾ ਅਤੇ ਹੁਣ ਬਾਈ ਮਾਰਨ ਲੱਗਾ ਰੰਗ ਸਵਰਾਜ ਵਾਲਾ ਰੰਗ ਯਾਰ ਆ ਤਾਂ ਭੈਣ ਨਾਲ ਦੂਜਾ ਲਾ ਗਿਆ ਉਹ ਲਾਲ ਜਿਹਾ ਤਾਂ ਲੱਗਦਾ ਨਹੀਂ ਆ ਹੈ ਨਾ ਟਰੈਕਟਰ ਦੇ ਲਾਲ ਨਹੀਂ ਗਾ ਅੱਛਾ ਚੱਲ ਕੋਈ ਨਾ ਐਂਗਲ ਖੋਲਤੀ ਅਸੀਂ
ਕਿਹੜੀ ਇੱਥੇ ਲੱਗੀ ਹੁੰਦੀ ਆ। ਠੀਕ ਆ ਤੇ ਹੁਣ ਸਾਨੂੰ ਜਗਾੜ ਨਹੀਂ ਕੋਈ ਆਉਂਦਾ ਪਿਆ ਕਿ ਕਸੀਏ ਕਿੱਥੇ ਟੂਲ। ਨਹੀਂ ਆ ਐਂਗਲ ਵੀ ਕਸਾਂਗੇ ਕਿ ਨਹੀਂ ਕਸਣੀ ਜੀ? ਇੱਥੇ ਟੈਂਕੀ ਕਸਣੀ ਹਵਾ ਵਾਲੀ, ਉੱਤੇ ਹਵਾ ਵਾਲੀ ਟੈਂਕੀ ਵੀ ਕਸਾਂਗੇ। ਤੇਰਾਂ ਕਾ ਉਹ ਲਾ ਕੇ ਇਹ ਵਿੱਚੇ ਕਸਾਂਗੇ, ਬਾਈ ਨੂੰ ਕਹਿ ਦੇਣਾ। ਉਹ ਚਾਚਾ ਵਾਓ ਜਾ ਯਾਰ, ਚੱਲ ਦੇਖਦੇ ਹਾਂ ਫਿਰ। ਨਹੀਂ ਕਸਣੀ ਪੈਪ, ਨਹੀਂ ਕਸਣੀ, ਚੱਲ ਠੀਕ ਆ। ਇਹ ਨਹੀਂ ਕਸਣੀ, ਮੁੜ ਕੇ ਜੇ ਪਾਉਣਾ ਪੈ ਗਿਆ ਹਨਾ ਕਾਹੇ ਤੇ ਫਿਰ ਗੇਅਰ ਤਾਂ ਨਹੀਂ ਲਾਉਣਾ। ਤੇ ਟੂਲ ਬਾਕਸ ਦੱਸੋ ਯਾਰ ਕਿੱਥੇ ਕਸੀਏ, ਸਾਨੂੰ ਤਾਂ ਕੋਈ ਚੀਜ਼ ਲੱਭਦੀ ਨਹੀਂ ਪਈ। ਪਹਿਲਾਂ ਛੋ ਚੱਕਿਆ ਕਰਾਂਗੇ ਫਿਰ ਸੰਦ ਕੱਢਿਆ ਕਰਾਂਗੇ। ਟੂਲ ਬਾਕਸ ਆਪਾਂ ਕਰ ਲੈਂਦੇ ਕੋਈ ਜਗਾੜ, ਹੋਰ ਕਿਤੇ ਕਸ ਦਾਂਗੇ। ਜਗਾੜ ਵੇਖੋ ਕੋਈ ਪੱਤੀ ਪੁੱਤੀ ਕਿਸੇ ਪਾਸੇ ਬਣਾ ਕੇ ਲਾ ਦਿੰਦੇ ਹਾਂ ਯਾਰ। ਇੱਧਰ ਨਹੀਂ, ਇੱਧਰ ਹੀ ਲਾਉਣਾ ਪੈਣਾ ਬਾਈ। ਟੂਲ ਬਾਕਸ ਇੱਥੇ ਕਸ ਦਿੰਦੇ ਹਾਂ ਆਹ ਪੱਤੀਆਂ ਤੇ। ਟੈਂਕੀ ਕਿਹੜਾ ਅੱਜ ਹੀ ਕਸਣੀ ਆ? ਚੱਲ ਠੀਕ, ਮੇਰੇ ਹਿਸਾਬ ਨਾਲ ਮਸ਼ਹੂਰ ਹੋ ਗਿਆ ਆਪਾਂ ਯਾਰ। ਇੱਕ ਬਾਈ ਹੋਰ ਆਇਆ ਸੀ ਆਪਣੇ ਕੋਲ ਮਿਲਣ, ਬੰਦਰੀ ਪੈਣ ਦਾ। ਧੰਨਵਾਦ ਬਾਈ, ਸਾਡੀਆਂ ਵੀਡੀਓ ਦੇਖਣ ਲੱਗੇ ਨਹੀਂ ਬਾਈ? ਉਹ ਟਰੈਕਟਰ ਨਾਲ ਬਾਈ ਆਪਾਂ ਟੋਚ ਨਾ ਪਾਵਾਂਗੇ ਕਿਸੇ ਦਾ, ਟੈਨਸ਼ਨ ਨਾ ਲਓ। ਉਹ ਐਂ ਕਰਾਂਗੇ ਇਹਦਾ ਲੋ ਲਾ ਲਾਂਗੇ ਪਹਿਲਾਂ, ਉਹਨੂੰ ਕਹਾਂਗੇ ਫੁੱਲ ਜ਼ੋਰ ਲਾ ਹਨਾ। ਹੁੱਡ ਆਪਣਾ ਵੈਲਡ ਹੋਈ ਜਾਂਦਾ, ਕਿਹੜੀਆਂ ਥੱਲੇ ਪੈਪਾਂ ਕਰਨੀਆਂ ਸੀਗੀਆਂ ਪੱਤੀਆਂ, ਸੋਰੀ। ਅਤੇ ਬਾਕੀ ਸਮਾਨ ਆਪਾਂ ਸਾਰਾ ਖੋਲ੍ਹ ਖਾਲ ਦਿੱਤਾ, ਤਾਂ ਵਾਲਾ ਹੁੱਡ ਆ ਰਿਹਾ ਅਤੇ ਬਾਨਟਾਂ 'ਚ ਪਾ ਕੇ ਹੁਣ ਤੱਕ ਮਿੰਟ ਮੇਰੇ ਹਿਸਾਬ ਨਾਲ 25-30 ਲੱਗਣੇ ਆ ਕਸਮ 'ਤੇ। ਅਤੇ ਯਾਰ ਆਹ ਟਰੈਕਟਰ 'ਤੇ ਬਾਹਲਾ ਜਗਾੜ ਕਰਨਾ ਪੈਣਾ ਹੈ ਨਾ। ਆਹ ਟਰੈਕਟਰ ਦੇ ਇਹਦੇ ਕਿੱਥੇ ਲਾਊਗਾ ਬਾਈ ਜਗਾੜ ਯਾਰ? ਉਹ ਨਟਾਜ ਕਰੂਗਾ ਨਾ ਉਹ ਵਾਲਿਆਂ 'ਚ, ਚਾਰਾਂ 'ਚ। ਅੱਛਾ ਅੱਛਾ, ਇਹਨਾਂ 'ਚ ਲੱਗੂਗੀ, ਠੀਕ ਆ। ਛਕੋ ਬਾਈ ਮੁੰਡਿਓ, ਸ਼ੀਸ਼ਾ ਵੇਖ ਲਓ ਪੂਰਾ ਵਾਈਟ। ਚਲੋ ਇਹ ਵੀ ਠੀਕ ਆ। ਅਸੀਂ ਯਾਰ ਅੱਜ ਜਾਣਾ ਵੀ ਆ ਯਾਰ ਬਹੁਤ ਦੂਰ, ਆਹੋ ਕਲਾਚ ਜਾਣੀ ਨਾ ਪੈ ਜਾਣਾ, ਨਹੀਂ ਤਾਂ ਟੂਲ ਉੱਥੇ। ਹੁਣ ਟੂਲ ਵੇਖੋ ਕਿੱਥੇ ਕਸ ਗਏ, ਚੱਕੋ ਬਾਈ ਛਤਰੀ ਫਾਈਬਰ ਦੇ ਉੱਪਰ ਕਸਣ ਲੱਗੇ ਸੀਗੇ। ਹੁਣ ਡੰਡਾ ਨਹੀਂ ਕਸਿਆ ਜਾਣਾ ਚਾਚਾ, ਲੈ ਚੱਕੋ ਬਾਈ ਮੁੰਡਿਓ। ਆਹ ਤਾਂ ਲਾਤਾ ਹੋਡੀ, ਆਹ ਤਾਂ ਲਾਤਾ, ਬਸ ਉੱਪਰ ਫਾਈਬਰ ਕਸਣ ਵਾਲੀ ਰਹਿ ਗਈ, ਇਹ ਬਸ ਜਾਂ ਨਾਟ ਕਸਣ ਵਾਲੇ ਰਹਿ ਗਏ ਵੇ ਘਰ ਦੇ ਬਾਈ। ਮੈਂ ਡੋਮੈਂਟ ਹੁਣ ਮੇਰਾ ਬਾਈ ਚਿਆਕ 6 ਫੁੱਟ ਜੈ ਜਾਂਗੂ, ਹਾਂ ਥੋੜ੍ਹਾ ਨੀਵਾਂ ਲੱਗਦਾ ਗਾਈਸ। ਬਾਕੀ ਜਦੋਂ ਡੈੱਕ ਵੱਡਾ ਲਵਾਉਣਾ ਹੋਇਆ ਉਦੋਂ ਉੱਚਾ ਚੁਕਾ ਲਾਂਗੇ। ਕੇਰਾਂ ਬਾਈ ਕਹਿੰਦਾ ਇੰਨਾ ਹੀ ਹੁੰਦਾ, ਲਾ ਤਾਂ ਦਿੱਤੀ ਢਿੰਬਰੀ ਯਾਰ। ਚੱਕੋ ਬਾਈ ਕੇਰਾਂ ਕਸਤਾ ਵਾ, ਗੰਗਾਨਗਰ ਵੀ ਜਾਵਾਂਗੇ ਯਾਰ। ਤੁਸੀਂ ਟਰੈਕਟਰ ਬੈਕ ਕਰ ਯਾਰ, ਐਂ ਰੋੜ ਕੇ ਕਰਦੇ। ਖਾਧਾ ਵਾ ਅੱਜ ਮੇਰੇ ਹਿਸਾਬ ਨਾਲ ਚਾਚਾ। ਚਾਚਾ ਕਿੱਥੇ ਕਹਿੰਦੇ ਕਿੱਥੇ ਕਸਣਾ ਪਹਿਲਾਂ ਟੈ? ਨਹੀਂ ਨਹੀਂ ਇੱਧਰ ਇੱਧਰ ਕਹਿੰਦੇ ਇੱਥੇ ਨਾ ਕਸ ਦਈਏ ਟੂਲ, ਮੁੜ ਕੇ ਕਹਿੰਦਾ ਇੱਥੇ ਕਸ ਦਿੰਦੇ ਸੋਹਣਾ ਲੱਗਦਾ। ਗੋਲੀਆਂ ਖਾਂਦਾ ਇਹ, ਕਹਿੰਦੇ ਕੌਣ ਨਹੀਂ ਛੱਡਦਾ ਬਾਈ। ਆਹੋ ਬਾਈ ਯਾਰ ਟੂਲ ਬਾਕਸ ਕਿੱਥੇ ਲਾਈਏ, ਮੈਨੂੰ ਤਾਂ ਸਮਝ ਨਹੀਂ ਆਉਂਦੀ ਪਈ ਯਾਰ। ਯਾਰ ਇੱਥੇ ਲਾ ਤਾਂ ਦੇਵਾਂਗੇ, ਮੁੜ ਕੇ ਆਪਾਂ ਨੂੰ ਲਾਉਣਾ ਪੈਣਾ ਜਿੱਦਣ ਟੈਂਕੀ ਲਵਾਉਣੀ ਹੋਈ। ਕਿਹੜਾ ਲਾ ਲਾ ਯਾਰ, ਸੀਟ ਮਗਰ ਵੇਖਦੇ ਹਾਂ ਯਾਰ। ਹਾਂ ਚੱਲ ਯਾਰ ਚਾਚਾ ਇੱਥੇ ਦੇਖ, ਮੇਰੇ ਹਿਸਾਬ ਨਾਲ ਤਾਂ ਕਰਨਗੇ। ਨਹੀਂ ਉਹੀ ਤਾਂ ਗੱਲ ਆ, ਗੋਲੀਆਂ ਗੋਲੀਆਂ ਆਪ ਵੱਧ ਖਾਧੀਆਂ ਕਹਿੰਦਾ ਸਾਨੂੰ, ਹੈ ਸਟ੍ਰਿੰਗ ਪੀਂਦੇ ਆ ਹੈਨਾ, ਕਹਿੰਦਾ ਹੁਣ ਜੇ ਹਟਿਆ ਪਹਿਲਾਂ ਕੌਣ ਨਹੀਂ ਛੱਡਦਾ ਸੀ। ਕਿਹੜਾ ਪਿੰਡ ਬਾਈ ਆਪਣਾ? ਮਾਲਸਰੀ। ਧੰਨਵਾਦ ਬਾਈ, ਬਾਈ ਵੀ ਆਪਣੀ ਵੀਡੀਓ ਦੇਖਦੇ, ਮੈਂ ਸਟੋਰੀ ਪਾਈ ਸੀ ਬਾਈ ਤਾਂ ਹੀ ਆਏ ਸੀ। ਖਿਲਾ ਦਿੰਦਾ ਬਾਈ ਖਿਲਾ ਦਿੰਦਾ। ਆਹ ਬਾਈ ਹੁਣ 25-11 ਦੇ ਆਪਣਾ ਕੀ ਕਹਿੰਦਾ ਕਿੱਥੇ ਕਰੂੰਗਾ? ਅੱਛਾ ਖੋਲਣੀਆਂ ਵਾ, ਠੀਕ ਆ। ਇਹ ਵੀ ਖੋਲ ਦਿੰਦੇ ਹਾਂ ਮੁੰਡਿਓ, ਅਤੇ ਇਹਦੇ ਵੀ ਛਤਰੀ ਲਾਉਂਦੇ ਹਾਂ, ਉਹਦੇ ਤਾਂ ਲੱਗ ਗਈ ਬਸ, ਕੱਲੀ ਫਾਈਬਰ ਰਹਿ ਗਈ ਕਦਨ ਵਾਲੀ। ਕਵੇਂ ਅੱਛਾ ਤੂੰ ਜਾਣਾ ਹੈ, ਠੀਕ ਆ, ਤਾਂ ਹੌਲੀ ਜਾਈ ਫਿਰ।
ਠੀਕ ਆ। ਮੈਂ ਕਹਿੰਦਾ ਫੈਵਰ ਜੀ ਕਿਸਾਨ ਨੂੰ ਰਹਿਣ ਦਿੰਦੇ ਆਂ, ਅਸੀਂ ਰੱਖ ਲੈਣ ਲੰਡਾ ਆ। ਉਹ ਇੱਕ ਜੌਂਡੀਅਰ ਵਾਲੇ ਨੇ ਨੀ ਕੀਤਾ ਵਾ ਉੱਤੋਂ, ਕਿਹੜੇ ਅੱਗੇ ਜੇ ਚਕਾਉਂਦਾ ਹਨਾ, ਉਹੀ ਜਗਾੜ ਜਾ ਬਣਾਇਆ ਵਾ ਉਹਦਾ, ਉਵੇਂ ਹੀ ਕਰਾਉਂਦੇ ਮੇਰਾ ਹਿਸਾਬ ਦਾ। ਉਹ ਬਾਈ ਮੁੰਡੋ ਕਾਸਤੀ ਫੈਵਰ ਕੇਰਾਂ ਦਾ ਸਮੇਂ ਘੈਂਟ ਲੱਗਦਾ ਕੰਮ। ਇਹ ਤਾਂ ਜਦੋਂ ਸੀਲਿੰਗ ਸੂਲਿੰਗ ਹੋ ਗਈ ਉਦੋਂ ਵੇਖ ਕਿੰਨੀ ਬੰਬ ਲੱਗ ਗਈ, ਹਾਲੀ ਨਿੱਕੀ ਜਿਹੀ ਫੈਵਰ ਕਾਹਤੋਂ ਲੱਗਦੀ ਹੈ ਏਡੀ ਕੁ, ਟਰੈਕਟਰ ਬਾਹਲਾ ਚੌੜਾ ਜਿਹਾ ਲੱਗਦਾ ਨਾ। ਉਹ ਫੈਵਰ ਨਿੱਕੀ ਜਿਹੀ ਕਾਹਤੋਂ ਲੱਗਦੀ ਹੈ ਸਾਲੀ, ਫੈਵਰ ਨਿੱਕੀ ਜਿਹੀ ਲੱਗਦੀ ਆ। ਹਾਂ ਲੱਗ ਗਈ ਤੇ ਹੁਣ ਸਾਨੂੰ ਆਹ ਨੀ ਜਗਾੜ ਆਉਂਦਾ ਤੇ ਆ ਕਸੀ ਕਿੱਥੇ ਆ ਟੂਲ ਦਾ, ਇੱਥੇ ਤਾਂ ਨੀ ਕਸਦੇ ਕਿ ਇੱਥੇ ਕਸਾਂਗੇ ਟੈਂਕੀ, ਮੁੜ ਕੇ ਫਿਰ ਖੋਲਣਾ ਪੈਣਾ ਵਾ ਹਨਾ ਹਵਾ ਵਾਲੀ, ਤੇ ਵੱਡੀ ਮੇਜ਼ ਨਾ ਆਪਾਂ ਨੂੰ ਇੱਥੇ ਸੀਟ ਦੇ ਪਿੱਛੇ ਕਸਣਾ ਪੈਣਾ ਵਾ ਟੂਲ, ਹੋਰ ਤਾਂ ਕਿਤੇ ਜਗਾੜ ਆਉਂਦਾ ਹੀ ਨੀ ਪਿਆ ਲੋਟ ਯਾਰ। ਬਾਕੀ ਹੁਣ ਦੇਖਦੇ ਆ ਕਿੱਥੇ ਕਸ ਗਏ, ਮੇਰੇ ਤਾਂ ਦਿਮਾਗ ਤੋਂ ਬਾਹਰ ਹੋਇਆ ਪਿਆ ਸਾਰਾ ਕੁਛ। ਪੱਤੀ ਮੈਂ ਕਿਹਾ ਯਾਰ ਇੱਥੇ ਡੈੱਕ ਵੀ ਕਸਣਾ ਆਪਾਂ, ਅੱਛਾ ਡੈੱਕ ਰਹਿਣ ਦੇ ਫਿਰ ਕੱਲ ਨੂੰ ਫੇਰ ਖੋਲਾਂਗੇ ਭਰਾਵਾ। ਇਹਦੇ ਵੀ ਹੁੱਡ ਲਾਤਾ ਤੇ ਉੱਪਰ ਬਸ ਕੱਲੀ ਉਹ ਕਸਣ ਵਾਲੀ ਰਹਿ ਗਈ, ਕੀ ਕਹਿੰਦੇ ਹੁੰਦੇ ਆ ਫੈਵਰ, ਇਹਦੇ ਵੀ ਕਸੋ ਬਾਈ ਫੈਵਰ ਯਾਰ, ਨਵੇੜੋ ਕੰਮ, ਮੁੜ ਕੇ ਚੱਲ ਗਏ ਯਾਰ, ਲੇਟ ਬਹੁਤ ਹੋ ਗਏ ਹਨਾ, ਅਜੇ ਆਪਾਂ ਹੋ ਗਾਂ ਵੀ ਜਾਣਾ ਵਾ। ਉਹ ਬਾਈ ਮੁੰਡੇ ਉਹਦੇ ਵੀ ਛਤਰੀ ਲੱਗ ਗਈ, ਐ ਮਾਰਦਾ ਧੂਆ, ਤੇ ਆਪਣੇ ਵਾਲੇ ਦੀ ਬਾਈ ਛਤਰੀ ਲੱਗ ਗਈ, ਤੇ ਹੁਣ ਆਪਾਂ ਚੱਲਦੇ ਆ ਘਰ ਨੂੰ ਤੇ ਬਾਕੀ ਫਿਰ। ਹਾਂ ਇੱਧਰ ਹੋਰ ਇੱਧਰ ਵੀ ਜਾਣਾ ਹੈ, ਪੁੱਠਾ ਹੀ ਬੈਠਾ ਸੀ ਮੈਂ, ਲਓ ਬਈ ਮੁੰਡੇ ਛਤਰੀ ਛਤਰੀ ਲਵਾ ਰਿਹਾ ਸੀ, ਹੌਲੀ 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 ਗਾ, ਮੋਟਰਸਾਈਕਲ ਵੀ ਬਹੁਤ ਮਹਿੰਗਾ ਵਾ। ਇੱਥੋਂ ਕਸਣਾ ਪੈਣਾ, ਇੱਕ ਮਿੰਟ ਇੱਥੇ ਲਿਆ ਕੇ ਬਸ ਠੀਕ ਹੈ, ਹੋਰ ਗੇਅਰ ਪਾਉਣ ਲੱਗੇ ਮੁੱਠਾ ਜਿਹਾ ਹੱਥ ਜਾਜੇ। ਬਾਕੀ ਘੈਂਟ ਲਾ ਦੇ ਅੰਦਰ ਲਾ ਦਈਏ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬਾਏ ਬਾਏ। ਮੁੰਡੇ ਚਰਨੀ ਚਕਾਉਂਦੇ ਮਾਰਨਾ ਮਨਜੂਰਿਆ, ਬੰਦਾ ਮਾਰਨੇ ਦਾ ਕੰਮ ਸਾਡਾ ਦਸਤੂਰਿਆ, ਗੱਲ ਕਰਦਾ ਆ ਪੂਰੀ ਜਿਹੜੀ ਕਹਿ ਦਵਾਂ, ਪਹਿਲੀ ਕੰਮ ਹੌਲੀ ਹੌਲੀ ਕਰਾਂ ਕਰਦਾ ਨਾ, ਅਣੇ ਕਹਿਲੀ ਮੁੰਡਾ ਪੱਟਿਆ ਰਗਾਨੇ ਤੇਰੀ ਨੋਜ਼ ਪੈਨ ਦਾ, ਤੇਰਾ ਝੂਟੇ ਖਾਦਾ ਲੱਕ ਮੇਰਾ ਸੀਨਾ ਬੈਨ ਦਾ, ਹੁਣ ਦੇ ਦੇ ਤੂੰ ਜਵਾਬ ਬਹੁਤਾ ਨੀ ਮੈਂ ਬੋਲਦਾ, ਨੀ ਮੈਂ ਪੇਂਡੂ ਜਿਹਾ ਮੁੰਡਾ ਕੋਲੇ ਮੋਗੇ ਗੋਲਦਾ।